ਲੋਕਸਭਾ ਚੋਣਾਂ ਜਿਵੇਂ ਜਿਵੇਂ ਨੇੜੇ ਆਉਂਦੀਆਂ ਜਾ ਰਹੀਆਂ ਨੇ, ਓਵੇਂ ਓਵੇਂ ਸਿਆਸੀ ਅਖਾੜਾ ਵੀ ਪੱਕਦਾ ਹੀ ਜਾ ਰਿਹਾ। ਇਸ ਦੇ ਮੱਦੇਨਜ਼ਰ ਰੱਖਦੇ ਕਾਂਗਰਸ ਦੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਦੇ ਕਾਂਗਰਸ ਹਲਕਾ ਦੇ ਤਲਵੰਡੀ ਸਾਬੋ ਦੇ ਮੁੱਖ ਸੇਵਾਦਾਰ ਖੁਸ਼ਬਾਜ ਸਿੰਘ ਚਟਾਣਾ ਨੇ ਵਪਾਰ ਮੰਡਲ ਰਾਮਾ ਦੇ ਵਪਾਰੀਆਂ ਦੇ ਨਾਲ ਐਨਕੇ ਤੇਲ ਫੈਕਟਰੀ ਨਾਲ ਅਹਿਮ ਮੀਟਿੰਗ ਕੀਤੀ ਹੈ। ਇਸ ਮੌਕੇ ਵਪਾਰੀਆਂ ਨੇ ਮੰਡੀ ਦੀਆਂ ਮੁੱਖ ਮੰਗਾਂ ਤੋਂ ਚਟਾਣਾ ਨੂੰ ਜਾਣੂ ਕਰਵਾਇਆ। ਇਸ ਮੌਕੇ ਮੀਟਿੰਗ ਨੂੰ ਸੰਬੋਧਿਤ ਕਰਦਿਆਂ ਖੁਸ਼ਬਾਜ ਚਟਾਣਾ ਨੇ ਕਿਹਾ ਕਿ ਮੋਦੀ ਸਰਕਾਰ ਨੇ ਰਾਜ ਵਿੱਚ ਦੇਸ਼ ਦੀ ਅਰਥ ਵਿਵਸਥਾ ਹਿੱਲ ਗਈ ਹੈ, ਜਿਸ ਕਾਰਨ ਬੇਰੁਜ਼ਗਾਰੀ ਵੱਧ ਗਈ ਹੈ। ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ। ਜਿਹੜਾ ਵਪਾਰੀ ਵਰਗ ਹੈ ਉਹ ਸਾਡੇ ਦੇਸ਼ ਦੀ ਲਾਈਫ ਲਾਈਨ ਹੈ, ਤਾਕਤ ਹੈ, ਰੀੜ੍ਹ ਦੀ ਹੱਡੀ ਹੈ, ਔਰ ਕਦੇ ਵੀ ਹਿੰਦੁਸਤਾਨ ਵਪਾਰੀਆਂ ਨੂੰ ਪਿੱਛੇ ਰੱਖ ਕੇ ਕਦੇ ਕਾਮਯਾਬ ਹਿੰਦੁਸਤਾਨ ਕੀ ਕੋਈ ਵੀ ਦੁਨੀਆ ਦੇਸ਼ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਅਰਥ ਵਿਵਸਥਾ ਹੈ ਕਿਸੇ ਵੀ ਦੇਸ਼ ਦੀ ਵਪਾਰੀ ਵਰਗ ਹੀ ਤੈਅ ਕਰਦਾ, ਵਪਾਰੀ ਵਰਗ ਹੀ ਚਲਾਉਂਦਾ। ਸੋ ਅਸੀਂ ਤਾਂ ਸਾਡੇ ਹਲਕੇ ਦੇ ਰਾਮੇ ਮੰਡੀ ਦੇ ਸਾਰੇ ਵਪਾਰੀ ਸਾਹਿਬਾਨ ਕੋਲ, ਸਾਰੀ ਐਸੋਸੀਏਸ਼ਨ ਕੋਲ ਅਸੀਂ ਬੇਨਤੀ ਕਰਨ ਆਏ ਸੀ, ਔਰ ਬੜਾ ਬੜਾ ਵਧੀਆ ਸਮਰਥਨ ਵੀ ਮਿਲਿਆ, ਪਿਆਰ ਵੀ ਮਿਲਿਆ, ਔਰ ਅਸੀਂ ਬੜੇ ਖੁਸ਼ ਹੈ ਕਿ ਇਸ ਵਾਰ ਜਿੱਤ ਬਠਿੰਡਾ ਲੋਕ ਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਦੀ ਹੋ ਗਈ। ਟਿਕਟ ਸਾਹਿਬ ਹਾਈਕਮਾਂਡ ਦਾ ਫੈਸਲਾ ਹੈ, ਪਰ ਇਹ ਜਿਹਾ ਉਮੀਦਵਾਰ ਆਏਗਾ ਕਿ ਹਰਸਿਮਰਤ ਇਲੈਕਸ਼ਨ ਨਹੀਂ ਲੜੇਗੀ ਉਸ ਤੋਂ ਬਾਅਦ, ਇੰਨਾ ਮੈਨੂੰ ਯਕੀਨ। ਜਿਹੜੇ ਇਲੈਕਸ਼ਨ ਹੋ ਰਹੇ ਨੇ ਉਹਨਾਂ ਦੇ ਰਿਗਾਰਡਿੰਗ ਮੈਂ ਇਹ ਗੱਲ ਕਹੂੰਗਾ ਕਿ ਆਪਾਂ ਪੂਰਾ ਵਿਸ਼ਵਾਸ ਦਰਵਾਇਆ ਹੈ ਜਟਾਣਾ ਜੀ ਨੂੰ ਕਿ ਵੀ ਵਪਾਰੀ ਤੁਹਾਡੇ ਨਾਲ ਬਿਲਕੁਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਾ ਹੋਇਆ, ਔਰ ਸਾਨੂੰ ਵਪਾਰੀਆਂ ਨੂੰ ਵੀ ਉਹਨਾਂ ਨੇ ਵਿਸ਼ਵਾਸ ਲਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮੈਂ ਤੁਹਾਡੇ ਨਾਲ ਜੁੜ ਕੇ ਤੁਹਾਡੇ ਕੰਮ ਤੁਹਾਡੀਆਂ ਪ੍ਰੋਬਲਮਾਂ ਸੋਲਵ ਕਰਦਾ ਆ ਰਿਹਾ ਉਹ ਸੋਲਵ ਕਰੂੰਗਾ। ਵਪਾਰੀ ਤਾਂ ਨਾਲ ਖੜਾ ਹੀ ਹੈ ਜੀ, ਵਪਾਰ ਬਿਲਕੁਲ ਵਪਾਰੀ ਵੋਟਾਂ ਉਹਨਾਂ ਨੂੰ ਹਰ ਹਾਲਤ 'ਚ ਹੀ ਪਾਉਣਗੇ, ਇਸ ਵਾਰ ਪੂਰਾ ਸਮਰਥਨ ਵਪਾਰੀਆਂ ਦਾ ਉਹਨਾਂ ਦੇ ਨਾਲ ਰਹੂਗਾ। ਸੀ ਕਿ ਸਾਰੇ ਵਪਾਰੀ ਹੀ ਤਕਰੀਬਨ ਐਸੋਸੀਏਸ਼ਨਾਂ ਦੇ ਅੱਜ ਉਹਨਾਂ ਦੇ ਅਹੁਦੇਦਾਰ ਹਾਜ਼ਰ ਹੋਏ ਸੀਗੇ। ਮੁੱਖ ਮੰਗ ਜਿਹੜਾ ਮਕਸਦ ਸੀਗਾ ਉਹ ਇਹ ਸੀਗਾ ਕਿ ਵਪਾਰੀਆਂ ਨਾਲ ਇੱਕ ਤਾਂ ਜਟਾਣਾ ਜੀ ਨੂੰ ਰੂਬਰੂ ਕਰਵਾਉਣਾ ਜ਼ਰੂਰੀ ਸੀਗਾ ਕਿ ਵਪਾਰੀ ਮਤਲਬ ਕਿ ਇਹ ਚਾਹੁੰਦੇ ਸੀ ਵੀ ਸਾਨੂੰ ਰੂਬਰੂ ਕਰਾਇਆ ਜਾਵੇ ਤਾਂ ਕਿ ਅਸੀਂ ਆਪਣੀ ਤਕਲੀਫ ਹੈ ਜਿਹੜੀ ਉਹਦੇ ਨਾਲ ਸ਼ੇਅਰ ਕਰ ਸਕੇ ਨੇੜੇ ਤੋਂ ਹੋ ਕੇ। ਇਹ ਮੁੱਖ ਮੰਤਵ ਸੀਗਾ ਅੱਜ ਦੀ ਮੀਟਿੰਗ ਦਾ। ਬੁਲੰਦ ਟੀਵੀ ਲਈ ਰਾਮਾ ਮੰਡੀ ਤੋਂ ਪਰਮਜੀਤ ਲਹਿਰੀ ਦੀ ਰਿਪੋਰਟ।